सतगुरु ने वाजे सत्संगी जनो गुरु पिता दी बख्शी हुई पावन गुरु फतेह दी सांझ करिए जी। वाहिगुरु जी का खालसा वाहिगुरु जी की फतेह। पिछले 16 पद्यां दे विच गुरबाणी दी विचार करदे आं, तुहाडे नाल गुरमत दी सांझ पाउण दा यतन कीता। 16वें पदे दे अखीर विच सतगुरु जी कहिंदे सी, वाहिगुरु जी दी कुदरत बेअंत है, उहदी बनाई हुई बेअंत कुदरत दे विच चंगियाईयां भी ने, बुरियाईयां भी ने, चंगे मनुख भी ने, बुरे मनुख भी ने। मनुखी सुभाव दी एक कमजोरी है, कुछ मनुखां नूं अपने समझदा है, कुछ नूं बेगाने समझदा है, किसे नाल प्यार पा लैंदा है, किसे नाल नफरत कर लैंदा है। जिहदे नाल प्यार पा लवे उहदे औगण नहीं दिसदे, जिहदे नाल नफरत कर जावे उहदे गुण नहीं दिसदे। आखो वाहिगुरु, यह सच्चियारा जीवन नहीं बन सकता। इस तरह की सोच रखने वाला बख्शिश वाला जीवन नहीं ले सकता। जिस नाल नफरत कर रहा है उहदे गुणा तो प्रभावित ही नहीं हुंदा, उहदे गुणा की चर्चा ही नहीं करनी चाहुंदा, उहदे गुणा नूं गुण ही नहीं मनना चाहुंदा। आखो वाहिगुरु, जिस नाल प्यार करदा है उहदे औगण नूं औगण नहीं मनना चाहुंदा, ਉਹਦੇ ਔਗਣਾਂ ਨੂੰ ਔਗਣ ਨਹੀਂ ਕਹਿਣ ਦਿੰਦਾ। ਆਖੋ ਵਾਹਿਗੁਰੂ, ਛੋਟੀ ਸੋਚ ਵਿੱਚ ਛੁੱਪ ਜਾਂਦਾ ਹੈ। ਸਤਿਗੁਰੂ ਕਹਿਣ ਲੱਗੇ, ਗੁਰੂ ਕੇ ਗੁਰਸਿੱਖਾ ਸੋਚ ਵੱਡੀ ਬਣਾ। ਇਸ ਸੰਸਾਰ ਵਿੱਚ ਚੰਗਿਆਈਆਂ ਵੀ ਨੇ, ਬੁਰਿਆਈਆਂ ਵੀ ਨੇ, ਤੂੰ ਗੁਰਬਾਣੀ ਨੂੰ ਜ਼ਿੰਦਗੀ ਦਾ ਆਧਾਰ ਬਣਾ। ਤੂੰ ਚੰਗਿਆਈਆਂ ਤੋਂ ਵੀ ਸਿੱਖ ਸਕਦਾ ਹੈ, ਬੁਰਿਆਈਆਂ ਤੋਂ ਵੀ ਸਿੱਖ ਸਕਦਾ ਹੈ। ਇਹ ਮਨੁੱਖ ਤੇਰਾ ਨਾਮ ਸਤਿਗੁਰੂ ਜੀ ਨੇ ਸਿੱਖ ਰੱਖਿਆ। ਆਖੋ ਵਾਹਿਗੁਰੂ, ਸਿੱਖਣ ਵਾਲਾ, ਗੁਰਬਾਣੀ ਤੋਂ ਸਿੱਖਣ ਦੀ ਜੁਗਤ ਸਿੱਖ ਲਈਏ ਤੇ ਇੱਕ ਚੰਗੇ ਮਨੁੱਖ ਤੋਂ ਵੀ ਸਿੱਖਿਆ ਜਾਂਦਾ ਹੈ, ਇੱਕ ਬੁਰੇ ਮਨੁੱਖ ਤੋਂ ਵੀ ਸਿੱਖਿਆ ਜਾਂਦਾ ਹੈ। ਆਖੋ ਵਾਹਿਗੁਰੂ, ਸਤਿਗੁਰੂ ਜੀ ਸੋਚ ਵੱਡੀ ਕਰ ਰਹੇ ਨੇ। 17ਵੇਂ ਪਦੇ ਵਿੱਚ ਚੰਗਿਆਈਆਂ ਵਾਲਾ ਪੱਖ ਦਿੰਦੇ ਨੇ, 18ਵੇਂ ਪਦੇ ਵਿੱਚ ਬੁਰਿਆਈਆਂ ਵਾਲਾ ਪੱਖ ਦਿੰਦੇ ਨੇ। ਤੂੰ ਛੋਟੀ ਛੋਟੀ ਗੱਲ ਨੂੰ ਦੇਖ ਕੇ, ਛੋਟੇ ਛੋਟੇ ਨੁਕਸ ਨੂੰ ਦੇਖ ਕੇ ਉਸ ਵਿੱਚ ਨਾ ਉਲਝਿਆ ਕਰ। ਉਹਦੀ ਕੁਦਰਤ ਬੜੀ ਬੇਅੰਤ ਹੈ। ਤੂੰ ਦੇਖ ਗੁਰਬਾਣੀ ਰਾਹੀਂ ਇਸ ਕੁਦਰਤ ਨੂੰ, ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਵਾਹਿਗੁਰੂ ਜੀ ਦੀ ਕੁਦਰਤ ਦੇ ਵਿੱਚ ਜਪ ਕਰਨ ਦੇ ਤਰੀਕੇ ਅਣਗਿਣਤ ਨੇ। ਗਿਣਤੀ ਤੋਂ ਰਹਿਤ ਅਸੰਖ, ਸੰਖਿਆ ਤੋਂ ਰਹਿਤ, ਜਿਹਦੀ ਕਾਊਂਟਿੰਗ ਹੀ ਨਹੀਂ ਹੋ ਸਕਦੀ, ਕਾਊਂਟਲੈਸ ਹੈ। ਮਨੁੱਖ ਜਿਸ ਤਰ੍ਹਾਂ ਆਪ ਜਪਦਾ ਹੈ, ਉਹਨੂੰ ਲੱਗਦਾ ਮੇਰਾ ਤਰੀਕਾ ਸਹੀ ਹੈ, ਦੂਸਰਿਆਂ ਨੂੰ ਨਿੰਦਦਾ ਹੈ। ਆਖੋ ਵਾਹਿਗੁਰੂ, ਦੂਸਰਿਆਂ ਨੂੰ ਨੀਵਾਂ ਦਿਖਾਉਣ ਦਾ ਯਤਨ ਕਰਦਾ ਹੈ, ਦੂਸਰਿਆਂ ਨੂੰ ਸਮਝਾਉਂਦਾ ਸਮਝਾਉਂਦਾ ਆਪ ਭਟਕ ਜਾਂਦਾ ਹੈ। ਵਾਹਿਗੁਰੂ ਨਾਲ ਪਿਆਰ ਕਰਨ ਦੇ ਤਰੀਕੇ ਵੀ ਵੱਖਰੇ ਨੇ, ਅਸੰਖ ਪਾਓ, ਅਣਗਿਣਤ ਨੇ, ਗਿਣੇ ਨਹੀਂ ਜਾ ਸਕਦੇ। ਕੋਈ ਕਿਸ ਤਰ੍ਹਾਂ ਪਿਆਰ ਕਰਦਾ ਹੈ, ਕੋਈ ਕਿਸ ਤਰ੍ਹਾਂ ਪਿਆਰ ਕਰਦਾ ਹੈ। ਮਨੁੱਖ ਜਿਸ ਤਰੀਕੇ ਨਾਲ ਆਪ ਪਿਆਰ ਕਰਦਾ ਹੈ ਉਸਨੂੰ ਠੀਕ ਮੰਨਦਾ ਅਤੇ ਦੂਸਰਿਆਂ ਨੂੰ ਗਲਤ ਮੰਨਦਾ, ਧੜੇਬੰਦੀਆਂ ਜਨਮ ਲੈ ਰਹੀਆਂ ਨੇ। ਆਖੋ ਵਾਹਿਗੁਰੂ, ਉਹਦੀ ਕੁਦਰਤ ਨੂੰ ਦੇਖ, ਅਣਗਿਣਤ ਨੇ। ਜਿਸ ਨੂੰ ਤੂੰ ਮੰਨਦਾ ਅਣਗਿਣਤ ਦੇ ਵਿੱਚੋਂ ਉਹ ਇੱਕ ਹੈ। ਆਖੋ ਵਾਹਿਗੁਰੂ, ਅਸੰਖ ਗ੍ਰੰਥ ਮੁੱਖ ਵੇਦ ਪਾਠ, ਅਣਗਿਣਤ ਹੀ ਗ੍ਰੰਥ ਨੇ, ਅਣਗਿਣਤ ਹੀ ਗ੍ਰੰਥਾਂ ਦਾ ਮੁੱਖ ਨਾਲ ਪਾਠ ਕਰਨ ਵਾਲੇ ਹਨ, ਅਣਗਿਣਤ ਹੀ ਗਿਆਨ ਹੈ। ਆਖੋ ਵਾਹਿਗੁਰੂ, ਅਸੰਖ ਜੋਗ ਮਨ ਰਹੇ ਉਦਾਸ, ਕੁਛ ਮਨ ਕਰਕੇ ਉਦਾਸ ਰਹਿੰਦੇ ਨੇ, ਦੁਨੀਆਂ ਤੋਂ ਉਪਰਾਮ ਹੋ ਕੇ ਵਾਹਿਗੁਰੂ ਨਾਲ ਜੁੜਦੇ ਨੇ, ਰੱਬ ਨਾਲ ਜੁੜਦੇ ਨੇ, ਉਹ ਜੁੜਨ ਦੇ ਤਰੀਕੇ ਵੀ ਅਣਗਿਣਤ ਨੇ। ਆਖੋ ਵਾਹਿਗੁਰੂ,
असंख भगत गुण ज्ञान विचार भगती करन दे तरीके अणगिणत ने ते भगत भी अणगिणत ने ओदे गुण भी अणगिणत ने ते ओदे गुणवान भी अणगिणत ने ओदे ज्ञान दे करिश्मे भी अणगिणत है ते ज्ञान दियां विचारां भी अणगिणत ने। मैं फिर दोहरा दिया मनुख जिस तरह का तरीका आप अपना है मनुख की जिंदगी विच जिस तरह की गुण आ जाते ने जिस तरह का ज्ञान आ जाता है वह दूसरे तरह के तरीकों नाल वैर विरोध बिट लैंदा है। खो वाहिगुरु इस विच बख बख कौमां की दुश्मनी जन्म लै लैंदी है बख बख धड़ेबंदियां जन्म लै लैंदियां ने। सतगुरु कहिंदे प्यारिया रब की बनाई कुदरत नूं देख असंख सती असंख दातार सच ते पहरा देण वाले अणगिणत ने दान करन वाले भी अणगिणत ने असंख सूर मोह पख सार अणगिणत सूरमे ने जिहड़े रण तत्ते विच जूझदे ने कोई किसे सिधांत लई जूझदा है कोई दूसरे सिधांत लई जूझदा है वह जूझदे आ अपने मुख दे उपर शस्त्रां दा वार खांदिया शहीद हुंदे ने। सन 47 वेले भारत ते पाकिस्तान दा बटवारा होया दो देशां दी दो कंट्रीज दी डिवाइडेशन हुई पाकिस्तान दे विच्चों हिंदू ते सिखां नूं कढ़िया गया हिंदुस्तान विच दंगा करन वालिया ने मुसलमाना नू कढ़िया गया इधर मुसलमाना दे घर लुटे गए उधर हिंदू ते सिखां दे घर लुटे गए इधर दंगा करन वालिया ने मुसलमाना नू मारिया उधर दंगा करन वालिया ने हिंदू ते सिखां नू मारिया दंगा करन वाली सोच घटिया सोच सी इन्होंने उस घटिया सोच दे नाल जूझे वह उस घटिया सोच नाल जूझे। मैं बेनती करा दोनों ही शहीद हैं आखो वाहिगुरु दोनों ही जूझण वाले ने पर जेड़ा मनुख धड़ेबंदी विच है एक नाल प्यार करता है दूसरे नूं गलत समझदा है जे रब की बनाई कुदरत नूं देखना तो अणगिणत सूरमे ने असंख मोन लिवलाए तार अणगिणती ऐसे ने जेड़े मोन तारदे ने जिथे नहीं कुछ कहना बनता चुप होना भी मोन तारना है अणगिणत मोन तारन दे तरीके ने। जे साढ़े बोलन दे नाल दूसरियां दे सामने कोई नीमा शो हुंदा है डोमीनेट हुंदा है उत्थे मनुख सोचदा मैं क्यों बोला मेरे बोलां नाल इहदी बेइज्जती हुंदी है ये भी एक मौन है। पर जे धर्म की दुनिया विच मौन धारण का कोई पाखंड करता है मौन धर्म के कर्मकांड नूं अपणाउंदा है ये सोच रखण वाला दूसरां नूं निंददा है आखो वाहिगुरु। सतगुरु कहन लगे नहीं तू वड्डी सोच कर कुदरत कवन कहां विचार वारिया ना जावा एक वार। वाहिगुरु जी की कुदरत इतनी बेअंत है वो एक्सप्लेन नहीं हो सकती कैन नॉट बी फुली डिस्क्राइब्ड वो दी पूर्ण व्याख्या नहीं हो सकती उहदे तो ते एक बारी बलिहारी नहीं जाया जा सकता। वो जो तुद भावै साई भली कार तू सदा सलामत निरंकार। हे वाहिगुरु जी तुसी सलामत हो सदा सलामत हो निरंकार हो हे निरंकार वाहिगुरु जी सदा सलामत वाहिगुरु जी उही कर्म चंगे ने जिहड़े तुहानू पाउंदे ने आखो वाहिगुरु। देखो कैसी सोच बनाई कुदरत वल ध्यान दवा के जिंदगी दे असली टारगेट वल लिआंदा कि सच्चारा जीवन जिउणा है वह सच्चारा जीवन ही वाहिगुरु जी नूं चंगा लगदा है। गुरसिखो अमृत छकन की भावना अपने अंदर पैदा करो जे अमृत नहीं छकिया
मन विच एक ख्याल होवे हे गुरु गोबिंद सिंह साहब जी महाराज मैं अमृत छकना है क्योंकि अमृत छकना ही तुहानू चंगा लगदायक हो वाहिगुरु हे सतगुरु सच्चे पातशाह जी मैं नितनेमी बनना है रोजाना आप सहज पाठ करया करना है क्योंकि गुरबाणी का पाठ करने वाला जीवन ही तुहानू चंगा लगदायक हो वाहिगुरु हे सतगुरु जी मैं गुरमत की सोच वाला जीवन जीना है मैं अज तो बाद कर्म कांड विच नहीं फसना मैं किसी पखंडी दे पखंड बाद विच नहीं फसना मैं बंदियां दी पूजा करन विच नहीं फसना क्योंकि मेरे लिए श्री गुरु ग्रंथ साहिब जी सब तो उत्तम ने यही सोच अपनानी है क्योंकि गुरमत दी सोच ही तुहानू चंगी लगती है आखो वाहिगुरु जिथे चंगियाइयां दे पक्ष विच भी धड़े बंदियां बनदियां ने उत्थे बुरियाइयां दे पक्ष दे विच भी मनुख अपना मन काला करदा है आखो वाहिगुरु जिस मनुख की गल चंगी ना लगे जिस मनुख का कोई कर्म चंगा ना लगे जिस मनुख की जिंदगी का कोई फैसला चंगा ना लगे मनुख कहता है तो मूर्ख है। सतगुरु कहन लगे तू इदा क्यों उलझदा है देख रब की बनाई हुई कुदरत असंख मूर्ख अंध घोर असंख चोर हराम खोर इस रब की बनाई कुदरत विच इस संसार विच अणगिणत ने जिन्हां दा मन मूर्ख है अणगिणत ने जिन्हां दे अंदर अग्ञानता दा कुप हनेरा है अणगिणत ने जिन्हां दे अंदर चोरी है लालच है जो हराम खोर होण दी सोच रखदे ने। सतगुरु जी ने जदों उन्हां वल ध्यान कीता है सतगुरु दी जिंदगी विच जो भी मूर्ख आया है सतगुरु जी ने बख्शिश करके ਉਹਦੇ ਬੌਧਿਕ ਲੈਵਲ ਨੂੰ ਉੱਚਾ ਚੁੱਕਿਆ ਉਹ ਮੂਰਖ ਮੂਰਖ ਨਹੀਂ ਰਿਹਾ ਆਖੋ ਵਾਹਿਗੁਰੂ ਜੋ ਅਗਿਆਨਤਾ ਵਾਲਾ ਅਗਿਆਨੀ ਮਨੁੱਖ ਮਿਲਿਆ ਸਤਿਗੁਰੂ ਨੇ ਉਹਦੇ 'ਤੇ ਵੀ ਰਹਿਮਤਾਂ ਕੀਤੀਆਂ ਉਹਨੂੰ ਗਿਆਨ ਵੰਡਿਆ ਕੋਈ ਚੋਰ ਮਿਲਿਆ ਉਹਨੂੰ ਜ਼ਿੰਦਗੀ ਦੀ ਅਸਲੀ ਰਮਜ ਸਮਝਾਈ ਹੈ ਉਹ ਭੂਮੀਆਂ ਪ੍ਰਚਾਰਕ ਬਣ ਗਿਆ ਆਖੋ ਵਾਹਿਗੁਰੂ ਕੋਈ ਠੱਗ ਮਿਲਿਆ ਉਹਨੂੰ ਜੀਵਨ ਦੇ ਵਿੱਚ ਉਹਨੂੰ ਆਪਣੇ ਹਿਰਦੇ ਵਿੱਚੋਂ ਵਾਹਿਗੁਰੂ ਨੂੰ ਸੱਜਣ ਸਮਝ ਕੇ ਆਪਣੇ ਅੰਦਰੋਂ ਸੱਜਣ ਵਾਹਿਗੁਰੂ ਦੀ ਜੋਤ ਨੂੰ ਦੇਖਣ ਦੀ ਜੋਗਤ ਸਿਖਾਈ ਉਹਦੇ ਠੱਗ ਦੇ ਜੀਵਨ ਨੂੰ ਸੱਜਣਤਾਈ ਵਾਲਾ ਜੀਵਨ ਸਿਖਾ ਦਿੱਤਾ ਕਿਸੇ ਦੀ ਨਿੰਦਾ ਕਰਨ ਦੀ ਬਜਾਏ ਜੇ ਤਾਂ ਉਹਦੇ ਜੀਵਨ ਵਿੱਚ ਸੁਧਾਰ ਲਿਆ ਸਕਦੇ ਹਾਂ ਜੇ ਉਹਦੇ ਜੀਵਨ ਨੂੰ ਸੁੰਦਰ ਬਣਾ ਸਕਦੇ ਹਾਂ ਤਾਂ ਉਸ ਵੱਲ ਦੇਖਿਆ ਪ੍ਰਵਾਨ ਹੋ ਗਿਆ ਨਹੀਂ ਤੇ ਨਿੰਦਾ ਨਾਲ ਆਪਣਾ ਹੀ ਮਨ ਕਾਲਾ ਕਰ ਰਹੇ ਹਾਂ ਆਖੋ ਵਾਹਿਗੁਰੂ ਨਫ਼ਰਤ ਨਾਲ ਮਨ ਕਾਲਾ ਕਰ ਰਹੇ ਹਾਂ ਨਫ਼ਰਤ ਇੱਕ ਐਸੀ ਬਿਮਾਰੀ ਹੈ ਅੱਜ ਇਸ ਨੇ ਸਮਾਜਿਕ ਰਿਸ਼ਤੇ ਕਾਲੇ ਕਰ ਦਿੱਤੇ ਨੇ ਨਫ਼ਰਤ ਦੇਸ਼ ਨੂੰ ਸਮਾਜ ਨੂੰ ਕਮਜ਼ੋਰ ਕਰ ਦਿੰਦੀ ਹੈ ਜੇ ਸਿੱਖ ਸਿੱਖ ਨਾਲ ਨਫ਼ਰਤ ਕਰਦਾ ਹੈ ਕੌਮ ਨੂੰ ਵੀ ਕਮਜ਼ੋਰ ਕਰ ਰਿਹਾ ਆਖੋ ਵਾਹਿਗੁਰੂ ਕੌਮ ਦੀ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ ਜਦੋਂ ਸਿੱਖ ਸਿੱਖ 'ਤੇ ਵਿਸ਼ਵਾਸ ਨਾ ਕਰੇ ਸਿੱਖ ਸਿੱਖ ਨਾਲ ਨਫ਼ਰਤ ਨਾ ਕਰੇ ਫਿਰ ਨਫ਼ਰਤ ਵਾਲੀਆਂ ਵਿਚਾਰਾਂ ਕਿਉਂ ਫੈਲਾਈਆਂ ਜਾਣ ਸੱਚ ਇਹ ਹੈ ਅੱਜ ਪਤਾ ਨਹੀਂ ਦੁਨੀਆ ਨੂੰ ਕੀ ਹੋ ਗਿਆ ਨੈਗੇਟਿਵਿਟੀ ਬਹੁਤ ਪਾਸ ਆਨ ਹੋ ਰਹੀ ਹੈ ਨੈਗੇਟਿਵ ਨਿਊਜ਼ ਇੱਕ ਦੂਸਰੇ ਕੋਲ ਬਹੁਤ ਫੈਲਾਈ ਜਾਂਦੀ ਹੈ ਚਾਹੇ ਉਹ ਸੋਸ਼ਲ ਵੈਬਸਾਈਟ ਫੇਸਬੁੱਕ ਹੋਵੇ ਚਾਹੇ ਟਵਿੱਟਰ ਹੋਵੇ ਚਾਹੇ ਉਹ ਨਿਊਜ਼ਪੇਪਰ ਹੋਵੇ ਚਾਹੇ ਨਿਊਜ਼ ਚੈਨਲ ਹੋਵੇ ਨੈਗੇਟਿਵ ਖਬਰਾਂ 'ਤੇ ਬਹੁਤ ਪਬਲਿਸ਼ ਕੀਤੀਆਂ ਜਾਂਦੀਆਂ ਨੇ ਬਹੁਤ ਪ੍ਰਸਾਰਿਤ ਕੀਤੀਆਂ ਜਾਂਦੀਆਂ ਨੇ ਪਾਸ ਆਨ ਕੀਤੀਆਂ ਜਾਂਦੀਆਂ ਨੇ ਪੋਜ਼ਿਟਿਵ ਖਬਰਾਂ ਅਸੀਂ ਲੱਭਦੇ ਹੀ ਨਹੀਂ ਆਖੋ ਵਾਹਿਗੁਰੂ ਕੁਝ ਵੈਬਸਾਈਟਸ ਕੁਝ ਨਿਊਜ਼ਪੇਪਰ ਤਾਂ ਸੱਚ ਜਾਣਿਓ ਨੈਗੇਟਿਵ ਖਬਰਾਂ ਨਾਲ ਹੀ ਭਰੇ ਪਏ ਹੁੰਦੇ ਨੇ ਕੁਛ ਮਨੁੱਖਾਂ ਦੇ ਵਿਚਾਰ ਅਤੇ ਨਿਰੇ ਨਫ਼ਰਤ ਨਾਲ ਹੀ ਭਰੇ ਹੁੰਦੇ ਨੇ ਉਹ ਛੋਟਾ ਦ੍ਰਿਸ਼ ਦੇਖਦੇ ਨੇ ਵਾਹਿਗੁਰੂ ਦੀ ਬਣਾਈ ਕੁਦਰਤ ਨਹੀਂ ਵਾਹਿਗੁਰੂ ਦੀ ਬਣਾਈ ਹੋਈ ਕੁਦਰਤ ਵਿੱਚ ਇਹ ਬਹੁਤ ਕੁਛ ਹੋ ਰਿਹਾ ਉਹਦੇ ਵਿੱਚੋਂ ਇੱਕ ਛੋਟਾ ਜਿਹਾ ਤੇਰੀ ਨਜ਼ਰ ਵਿੱਚ ਆਇਆ ਆਖੋ ਵਾਹਿਗੁਰੂ ਅਸੰਖ ਅਮਰ ਕਰ ਜਾਹ ਜੋਰ ਕੁਝ ਲੋਕ ਦੁਨੀਆਂ 'ਤੇ ਜ਼ਬਰਦਸਤੀ ਹੁਕਮ ਚਲਾਉਂਦੇ ਨੇ
अपनी ताकत नाल हकूमत चलाउंदे ने, ऐसे अणगिणत ने, असंख गल वड हत्या कमा है, अणगिणत लोग दूसरे का कतल कर देंदे ने, पाप करते ने, असंख पापी पाप कर जाए, अणगिणत लोग पापी सोच रखने वाले पाप करते ने, रब की बनाई कुदरत है ही ऐसी अणगिणत बेअंत, असंख कूड़ियार कूड़े फिरा है, रब की बनाई कुदरत दे विच अणगिणत कूड़ियारे जीवन ने, कूड़ दियां विचारां विच कूड़ दे सोचां विच कूड़ दे रस्ते ते कूड़ दी सोच ते तुरदे ने, भटकना विच फिरदे ने, असंख मलेच मल भख खाहे, अणगिणत ऐसे ने जिहड़ी मैली भाख्या मैले विचार मैले कर्म मैली सोच रखदे ने, असंख निंदक सिर कर है भार, अणगिणत निंदक ने निंदा कर करते सिर ते भार चुकदे ने, नानक नीच कहे विचार, नानक जी ये विचार जो तुहाडे नाल सांझी कर रहे ने इस विचार नू नीच विचार कहा है, पर एक सिखा रहे ने बात, तो किसे दे नीवेपन नू देख के किसे दे घटिया कर्म नू देख के नफरत ना कर, निंदा ना कर, उहदी सोच बदलन लई यतन कर, उहदा बौद्धिक लैवल चुकन लई यतन कर, कोई कर्मकांड विच फसिया होया, कोई मनमत विच फसिया होया, कोई पाखंडवाद विच फसिया होया, कोई पखंडी दे जाल विच फसिया होया, उन्हां दा बौद्धिक लैवल उच्चा चुक, ये सेवा आखो वाहिगुरु, सतगुरु जी रहमत करन, रब दी बनाई कुदरत तो बलिहार जान दी जुगत आ जावे, बारे आना जावा एक वार, ये कुदरत बड़ी बेअंत है, एक बारी भी इस तो कुर्बान नहीं होया जा सकता, जो तुद भावै साई भली कार, तू सदा सलामत निरंकार, हे वाहिगुरु जी तुसी सदा सलामत हो, जेडे कर्म तुहानू चंगे लगदे ने वह भली कार है, आखो वाहिगुरु, रब दी बनाई कुदरत विच असंख नाम असंख थाम, अणगिणत नाम ने अणगिणत थावां ने, अगम अगम असंख लो अणगिणत ही, दीप लो पाताल ने भेद ही नहीं पाया जा सकता, असंख कहें सिर भार होए, लगदा अणगिणत कहना भी छोटी गिणती है, आखो वाहिगुरु, शब्द ही नहीं दिता जा सकता, अखरी नाम अखरी साला गिणती मिणती ते अखरां नाल हुंदी है, इन्हां अखरां नाल नाम सिख्यावां भी वर्णन हुंदियां ने, इन्हां अखरां दे नाल वाहिगुरु जी दी सिफत सलाघा भी बख्यान कीती जांदी है लिखी जांदी है, बोल एक अखर ने बोले हो बोल अंदर सोच दे अखर बनाउंदे ने सुभाव दे अखर बनाउंदे ने, अंदर ले कर्म बनदे ने, बोलो भी ने जिन्हां विचों ज्ञान मिलदा है गुरबाणी, वो भी अखर ने जिहड़े ज्ञान बनदे ने, अखरी ज्ञान गीत गुण गा, अखरां दे नाल बोलां दे नाल चंगे गीत भी बनदे ने, गुणां दी सोझी आउंदी है गुणां नाल वाह वास्ता पैंदा, अखरी लिखण बोलण बाण, ये अखर लिखदे ने बोले जांदे ने, अखरां सिर संजोग बखाण, सोच भी अखर है सुभाव भी अखर है, कोई सोच ऐसी है जिदा बख्शिश ना संजोग बन जाता है भटकना तो बिजोग हो जाता है, कुछ ऐसी सोच दे अखर ने जिदे नाल भटकना नाल संजोग हो जाता है बख्शिश तो बिछोड़ा पै जाता है, विचारां सोच सुभाव ये अखर ने
ਵਿਚਾਰਾਂ ਸੋਚ ਸੁਭਾਅ ਦੇ ਵਿੱਚੋਂ ਨਿਕਲੇ ਹੋਏ ਬੋਲ ਵੀ ਅੱਖਰ ਨੇ, ਗਿਆਨ ਵੀ ਅੱਖਰ ਹੈ। ਕੁਛ ਬੋਲ, ਕੁਛ ਵਿਚਾਰਾਂ, ਕੁਛ ਸੋਚ ਐਸੀ ਹੈ ਜਿਹੜੀ ਗੁਰਸਿੱਖੀ ਤੋਂ ਤੋੜਦੀ ਹੈ ਆਖੋ ਵਾਹਿਗੁਰੂ, ਕੁਛ ਐਸੀ ਹੈ ਜਿਹੜੀ ਜੋੜਦੀ ਹੈ। ਜਿਹਨੇ ਲਿਖੇ ਤੇ ਸਿਰਣਾ ਹੈ, ਵਾਹਿਗੁਰੂ ਜੀ ਨੇ ਖੇਡ ਬਣਾਈ ਹੈ ਇਹਨਾਂ ਅੱਖਰਾਂ ਦਾ, ਵਿਚਾਰਾਂ ਦਾ, ਸੋਚਾਂ ਦਾ ਵਾਹਿਗੁਰੂ ਜੀ 'ਤੇ ਕੋਈ ਅਸਰ ਨਹੀਂ। ਜੇ ਫੁਰਮਾਏ ਤਿਵ ਤੇ ਪਾਏ, ਵਾਹਿਗੁਰੂ ਜੀ ਦੀ ਖੇਡ ਹੈ। ਜੈਸੀ ਭਾਵਨਾ ਹੈ, ਜੈਸੇ ਵਿਚਾਰ ਹੈ, ਤੈਸੇ ਉਹ ਫਲ ਭੁਗਤਦਾ ਹੈ। ਵਾਹਿਗੁਰੂ ਜੀ ਹੁਕਮ ਕਰਦੇ ਨੇ, ਜਿਵੇਂ ਹੁਕਮ ਕਰਦੇ ਨੇ ਉਸੇ ਤਰ੍ਹਾਂ ਸੰਸਾਰ ਨੂੰ, ਕੁਦਰਤ ਨੂੰ ਚਲਾ ਰਹੇ ਨੇ। ਉਹ ਨਿਜ਼ਮ ਬਣਾ ਦਿੱਤਾ, ਨਿਜ਼ਮ ਵਿੱਚ ਚੱਲ ਰਹੇ ਨੇ। ਜੇਤਾ ਕੀਤਾ ਤੇਤਾ ਨਾ, ਵਾਹਿਗੁਰੂ ਜੀ ਨੇ ਜਿੰਨਾ ਕੁਛ ਪੈਦਾ ਕੀਤਾ ਉਹਦੇ ਵੱਖ ਵੱਖ ਨਾਮ ਨੇ। ਵਿਣ ਨਾਵ ਨਾ ਹੀ ਕੋ ਥਾਂ, ਕੋਈ ਵੀ ਥਾਂ ਐਸੀ ਨਹੀਂ ਜਿਹਦਾ ਨਾਮ ਨਹੀਂ ਹੈ, ਵੱਖ ਵੱਖ ਨਾਮ ਨੇ। ਇੱਕ ਅਨੋਖਾ ਜਿਹਾ ਖੇਲ ਹੈ ਕੁਦਰਤ, ਇੱਕ ਬੇਅੰਤ ਹੈ। ਬੇਅੰਤ ਕੁਦਰਤ ਦੇ ਵਿੱਚੋਂ ਗੁਣਾਂ ਦੇ ਕ੍ਰਿਸ਼ਮੇ ਨੂੰ ਦੇਖਣਾ, ਬੇਅੰਤ ਕੁਦਰਤ ਦੇ ਵਿੱਚ ਰੱਬ ਦੇ ਵਾਪਰ ਰਹੇ ਨਿਜ਼ਮ ਨੂੰ ਸਮਝਣਾ ਹੈ। ਕੁਦਰਤ ਦੇ ਕ੍ਰਿਸ਼ਮੇ ਤੈਨੂੰ ਗੁਰਮਤ ਸਿਖਾ ਰਹੇ ਨੇ ਆਖੋ ਵਾਹਿਗੁਰੂ। ਕਿਧਰੇ ਜੀਵ ਕੁਕਰਮ ਕਰਦੇ ਨੇ, ਦੁੱਖ ਭੋਗਦੇ ਨੇ, ਸਿਖਾ ਰਹੇ ਨੇ ਕੁਕਰਮ ਨਹੀਂ ਕਰਨਾ ਚਾਹੀਦਾ ਤਾਂ ਕਿ ਦੁੱਖ ਨਾ ਆਉਣ, ਸਿਖਾ ਰਹੇ ਨੇ। ਕੁਛ ਲੋਕ ਬਖਸ਼ਿਸ਼ ਵਾਲਾ ਜੀਵਨ ਜਿਉਂਦੇ ਨੇ, ਸਨਮਾਨ ਸਤਿਕਾਰ ਪਾਉਂਦੇ ਨੇ, ਦੁਨੀਆਂ 'ਤੇ ਆਈਡੀਅਲ ਬਣਦੇ ਨੇ। ਉਹਨਾਂ ਦਾ ਜੀਵਨ ਸਿਖਾ ਰਿਹਾ ਹੈ ਚੰਗਾ ਜੀਵਨ ਜਿਉਣਾ, ਆਖੋ ਵਾਹਿਗੁਰੂ ਸਿਖਾ ਰਿਹਾ। ਸਿੱਖ ਨੇ ਸਿੱਖਣਾ ਹੈ, ਗੁਰਬਾਣੀ ਦੇ ਗਿਆਨ ਰਾਹੀਂ ਸਿੱਖੇਗਾ, ਜੀਵਨ ਜਿਉਏਗਾ। ਇੱਕ ਟਾਰਗੇਟ ਹੈ, ਇੱਕ ਲਕਸ਼ ਹੈ, ਇੱਕ ਮਕਸਦ ਹੈ, ਮੈਂ ਸੱਚਿਆਰਾ ਜੀਵਨ ਜਿਉਣਾ ਹੈ ਜੋ ਵਾਹਿਗੁਰੂ ਜੀ ਨੂੰ ਚੰਗਾ ਲੱਗੇ। ਸੇਵਾ ਜ਼ਿੰਦਗੀ ਦਾ ਸ਼ਿੰਗਾਰ ਬਣਾਉਣਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਮਿਲਦੀਆਂ ਨੇ। ਗੁਰਮਤ ਵੰਡਣੀ ਹੈ, ਸੇਵਾ ਹੈ। ਗੁਰਬਾਣੀ ਦਾ ਪ੍ਰਚਾਰ ਕਰਦੇ ਰਹਿਣਾ ਹੈ, ਸੇਵਾ ਹੈ। ਬੱਚਿਆਂ ਅੰਦਰ ਸੰਸਕਾਰ ਚੰਗੇ ਭਰਨੇ ਨੇ, ਬੱਚਿਆਂ ਅੰਦਰ ਗੁਰਮਤ ਦੇ ਬੀਜ ਬੀਜਣੇ ਨੇ। ਸਾਰੇ ਬੱਚੇ ਗੁਰੂ ਸਾਹਿਬ ਦੀ ਬਗੀਚੀ ਦੇ ਫੁੱਲ ਨੇ। ਬੱਚਿਆਂ ਅੰਦਰ ਗੁਰਮਤ ਦੇ ਸੰਸਕਾਰ ਜਾਣਗੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਬਗੀਚੀ ਖਿੜ ਜਾਏਗੀ, ਮੈਂ ਸੇਵਾ ਕਰਨੀ ਹੈ। ਇਹ ਭਾਵਨਾ ਰੱਖਣਾ ਜੀ ਦਾ ਲਕਸ਼ ਬਣ ਗਿਆ, ਉਹ ਫਿਰ ਛੋਟੀਆਂ ਛੋਟੀਆਂ ਗੱਲਾਂ 'ਚ ਨਹੀਂ ਉਲਝਦਾ, ਆਹ ਕਿਉਂ ਨਹੀਂ ਹੋਇਆ, ਆਹ ਕਿਉਂ ਹੋ ਗਿਆ, ਫਲਾਨਾ ਕਿਉਂ ਇੰਝ ਕਰਦਾ, ਫਲਾਨਾ ਇੰਝ ਕਿਉਂ ਨਹੀਂ ਕਰਦਾ, ਉਹ ਇਹ ਜਿਹੀਆਂ ਵਿਚਾਰਾਂ 'ਚ ਨਹੀਂ ਉਲਝਦਾ। ਉਹ ਕਹਿੰਦਾ ਕੌਣ ਕੀ ਨਹੀਂ ਕਰਦਾ, ਮੈਨੂੰ ਕੋਈ ਸਰੋਕਾਰ ਨਹੀਂ, ਮੈਂ ਕੀ ਕਰਨਾ ਹੈ, ਮੇਰਾ ਟਾਰਗੇਟ ਹੈ ਆਖੋ ਵਾਹਿਗੁਰੂ। ਕੋਈ ਬੱਚਿਆਂ ਨੂੰ ਗੁਰਮਤ ਦਾ ਪ੍ਰਚਾਰ ਕਰਦਾ ਜਾਂ ਨਹੀਂ ਕਰਦਾ, ਕੋਈ ਬੱਚਿਆਂ ਅੰਦਰ ਸੰਸਕਾਰ ਭਰਦਾ ਜਾਂ ਨਹੀਂ ਕਰਦਾ, ਉਹਨੂੰ ਕੋਈ ਸਰੋਕਾਰ ਨਹੀਂ। ਉਹ ਕਹਿੰਦਾ ਮੈਂ ਬੱਚਿਆਂ ਅੰਦਰ ਗੁਰਮਤ ਦੇ ਸੰਸਕਾਰ ਭਰਨ ਤੁਰਨਾ ਹੈ, ਇਹ ਮੇਰਾ ਜ਼ਿੰਦਗੀ ਦਾ ਟਾਰਗੇਟ ਹੈ ਆਖੋ ਵਾਹਿਗੁਰੂ। ਉੱਚੇ ਤੇ ਸੁੱਚੇ ਰਾਹਾਂ ਦੇ ਪਾਂਧੀ, ਵੱਡੀਆਂ ਮੰਜ਼ਲਾਂ ਦੇ ਪਾਂਧੀ, ਛੋਟੀਆਂ ਛੋਟੀਆਂ ਰੁਕਾਵਟਾਂ ਨੂੰ ਦੇਖ ਕੇ ਉਸ ਵਿੱਚ ਉਲਝਦੇ ਨਹੀਂ ਆਖੋ ਵਾਹਿਗੁਰੂ। ਪਤਾ ਜੇ ਕਿਉਂ, ਕਿਉਂਕਿ ਉਹਨਾਂ ਦੀ ਸੋਚ ਹੈ ਕੁਦਰਤ ਕਵਣ ਕਹਾਂ ਵਿਚਾਰ, ਇਹ ਕੁਦਰਤ ਦੀ ਵਿਚਾਰ ਤੇ ਮੈਂ ਕੀ ਕਰ ਸਕਣੀ ਹੈ। ਵਾਰਿਆ ਨਾ ਜਾਵਾਂ ਇੱਕ ਵਾਰ, ਮੈਂ ਤੇ ਇੱਕ ਵਾਰੀ ਵੀ ਕੁਰਬਾਨ ਨਹੀਂ ਹੋ ਸਕਦਾ ਆਖੋ ਵਾਹਿਗੁਰੂ। ਇਤਨੀ ਕੁ ਸੋਝੀ ਆਈ ਹੈ ਹੇ ਵਾਹਿਗੁਰੂ ਜੀ, ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੁਹਾਨੂੰ ਚੰਗਾ ਲੱਗਦਾ ਉਹ ਭਲੀ ਕਾਰ ਹੈ ਆਖੋ ਵਾਹਿਗੁਰੂ। ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਸਦਾ ਹੀ ਸਲਾਮਤ ਹੈ, ਨਿਰੰਕਾਰ ਹੈ, ਤੇਰੀ ਬਖਸ਼ਿਸ਼ ਹੀ ਸਾਡੀ ਜ਼ਿੰਦਗੀ ਦਾ ਨਿਸ਼ਾਨਾ ਹੈ। ਪਿਆਰੇ ਗੁਰਸਿੱਖੋ, ਐ ਗੁਰਸਿੱਖ ਵੀਰੋ, ਐ ਗੁਰਸਿੱਖ ਭੈਣੋ, ਸਿੱਖ ਬੱਚਿਆਂ ਦੇ ਅੰਦਰ, ਸਿੱਖ ਬੱਚੀਆਂ ਦੇ ਅੰਦਰ ਗੁਰਮਤਿ ਸੰਸਕਾਰ, ਸਿੱਖੀ ਦੇ ਸੰਸਕਾਰ ਭਰਨ ਲਈ ਯਤਨ ਕਰੀਏ।
ਮਾਡਰਨ ਟੈਕਨੋਲੋਜੀ ਨੂੰ ਵਰਤੀਏ, ਇੰਟਰਨੈਟ ਸਾਧਨ ਰਾਹੀਂ, ਵਿਜ਼ੂਅਲ ਮੀਡੀਏ ਰਾਹੀਂ, ਪ੍ਰਿੰਟ ਮੀਡੀਏ ਰਾਹੀਂ ਬੱਚਿਆਂ ਨੂੰ ਗੁਰਬਾਣੀ ਗੁਰਮਤ ਨਾਲ ਜੋੜੀਏ। ਇਹ ਗੱਲ ਯਾਦ ਰੱਖਿਓ, ਜੇ ਸਾਡੇ ਬੱਚੇ ਗੁਰੂ ਸਾਹਿਬ ਦੀ ਗੁਰਮਤ ਨਾਲ ਜੁੜ ਗਏ, ਗੁਰਸਿੱਖੀ ਨਾਲ ਪਿਆਰ ਕਰਨ ਲੱਗ ਪਏ, ਸਮਝ ਲਿਓ ਸਭ ਕੁਛ ਮਿਲ ਗਿਆ ਆਖੋ ਵਾਹਿਗੁਰੂ। ਜੇ ਬੱਚੇ ਗੁਰਸਿੱਖੀ ਨਾਲ ਨਾ ਜੁੜ ਸਕੇ, ਜੇ ਬੱਚੇ ਗੁਰਮਤ ਨਾਲ ਨਾ ਜੁੜ ਸਕੇ, ਸਭ ਕੁਛ ਪ੍ਰਾਪਤ ਕਰਕੇ ਵੀ ਖਾਲੀ ਰਹਿ ਜਾਵਾਂਗੇ ਆਖੋ ਵਾਹਿਗੁਰੂ। ਘਰਾਂ ਵਿੱਚ ਗੁਰਸਿੱਖੀ ਵਾਲਾ ਮਾਹੌਲ ਬਣੇ, ਗੁਰਮਤ ਵਾਲਾ ਮਾਹੌਲ ਬਣੇ। ਆਓ ਜਾਗੋ, ਉਹਦੇ ਲਈ ਨਵਾਂ ਸੱਭਿਆਚਾਰ ਪੈਦਾ ਕਰੀਏ, ਨਵਾਂ ਕਲਚਰ ਸਿੱਖੀ ਵਾਲਾ ਪੈਦਾ ਕਰੀਏ। ਸਿੱਖੀ ਦੇ ਕਲਚਰ ਵਾਲੇ ਗੀਤ ਹੋਣ, ਸਿੱਖੀ ਦੇ ਕਲਚਰ ਵਾਲੀਆਂ ਫਿਲਮਾਂ ਹੋਣ, ਸਿੱਖੀ ਕਲਚਰ ਵਾਲੇ ਸੀਰੀਅਲ ਹੋਣ, ਗੁਰਮਤ ਕੈਂਪ, ਗੁਰਮਤ ਕਲਾਸਾਂ, ਗੁਰਮਤ ਪਿਕਨਿਕ, ਜੋ ਵੀ ਕਰ ਸਕੀਏ, ਤੁਰੀਏ ਪਿਆਰਿਓ। ਸਤਿਗੁਰੂ ਜੀ ਸਾਡੇ ਕੀਤੇ ਹੋਏ ਗੁਰਮਤ ਪ੍ਰਚਾਰ ਦੇ ਕਰਮਾਂ 'ਤੇ ਖੁਸ਼ ਹੋ ਕੇ ਸਾਨੂੰ ਬਖਸ਼ਿਸ਼ਾਂ ਦੇ ਕੇ ਨਿਵਾਜਣਗੇ। ਸਤਿਗੁਰੂ ਕਿਰਪਾ ਕਰਨ ਸਾਰਿਆਂ ਨੂੰ ਬਖਸ਼ਿਸ਼ ਮਿਲੇ। ਅਗਲੇ ਐਪੀਸੋਡ ਵਿੱਚ ਫਿਰ ਗੁਰਮਤ ਵਿਚਾਰ ਲਈ ਹਾਜ਼ਰ ਹੋਵਾਂਗਾ। ਤਦ ਤੱਕ ਲਈ ਆ ਗਿਆ ਬਖਸ਼ਣੀ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।